अस्सलाम वालेकुम रहमतुल्लाहि व बरकातहू। सज्जनों, मित्रों, बेलियो, उम्मीद आ तुसी सारे ठीक ठाक होवोगे। अज असी चक नंबर 131 जनूबी तहसील सिलां वाली जिला सरगोधा विच मौजूद हाँ। तो इस पिंड नूं पुराने जमाने विच रड़े वाली या निकू सिख वाली भी कहा जाता सी। तो असी अज आए हाँ साईं जमाल हुणां दे कोल। साई जमाल उन्हां दी उम्र इस वक्त 100 साल के करीब है। तो इन्होंने भी बहुत सारिया यादा अपने सीने च सांभिया हुई हैं। तो आओ इन्हां दे नाल गलबात करते हैं। तो इन्हां तों पुछदे हाँ कि वंड वेले किवें दे हालात इन्हां नूं पेश आए, तो उस तों पहले किवें दे हालात सी, ते किवें दे हालातों दे विच इह पाकिस्तान पहुँचे। इस तो पहले कि असी वीडियो नूं अगे लैके चली, सब दोस्तां अगे दरखास्त है कि साडे चैनल नूं सबसक्राइब भी करन ते लाइक भी करो। ते जे अगर साडी वीडियो मजीद पसंद आई होवे ते कमेंट बॉक्स दे विच जरूर कमेंट भी करो। बाबा जी अस्सलाम वालेकुम, सुनाओ की हाल चाल है तुहाडा? बाबा जी तुहाडा जामपाल किहड़े किथे दा है? साडा जामपाल तरनतारन दा है शहर। अच्छा जी, तलाब जेड़ा है पूरे बराबे ते सी पानी ठीक पसरिया हो रही है। दरिया च पानी आउंदा है, तलाब भरदे हे ते बाबा जी वालद साहब का की नाम सी? अलादीन। ते किन्ने भैन भरा सी तुसी? असे भैन भरा पांच सी, कोई के अंतरा। अच्छा, उत्थे ही उस्थे ही हिंदुस्तान च ही? अच्छा, सारे जी इकट्ठे खैर खरीयत ना पहुंच गए सी? हां, खैर खरीयत ना, असे पट्टे बैठे रहे, पट्टे मुगलां दे सी। अच्छा जी, चलो मैं रौला प्यार ना है काम पाया जी। अच्छा जी, किन्नी उम्र सी जदों इत्थे वंड होई पाकिस्तान ते हिंदुस्तान दी? 15-16 साल। अच्छा, तुसी जवान सी, माशाल्लाह समझदार सी। आहो, फिर दे तो के हां सारे दरबारां दे फैलना, सारे शहर च फैलना। ते तुहाडे उत्थे कोई यार बेली भी है सीगे? यार बेली मैं रहा ना छोटा छोटा हुंदा, दुकानां दे चौक नंगियां पैरां वाला कहिंदे सी उहनूं। अच्छा जी, तरनतारन जी ओह मशहूर सी। इक उत्थे हुंदा सी बिरधारी शाह सन्यारा, बड़ा वड्डा, उहनां फोटो लाए सी बालो बेलो। अच्छा जी, कपड़े खड़िया खुडिया। अच्छा जी, केस दरिया चतिया बनाया वालद साहब साडे। ठीक है, ओथो फिर लागे लागे पिंड से ते तुहाडे भरावां दे नाम की सीगे? भरा मेरा वड्डा सी रमजान वाले नाम। अच्छा जी, मोहम्मद रमजान। एक दे नाम खदाईया सी, एक नाम अल्लाह रखा सी, एक नाम जलाल सी, मेरे नाम जमाल। ते तुहाडी अम्मी जी दा की नाम सी? ओहदे नाम सी फजल बीबी। फजल बीबी। ते सारे माशाल्लाह इत्थे सही सलामत पाकिस्तान तुसी पहुंच गए सी? हां, माई ते साडी उत्थे ही मार गई ना हिंदुस्तान च। अच्छा जी, ਦਰਬਾਰ ਸੀ ਲਾਗੇ ਜੀ, ਉਥੇ ਬਹੁਤ ਹੋ ਗਈ ਪਹਿਲੇ। ਅੱਛਾ ਜੀ, ਜਦੋਂ ਹੈਜੇ ਦੀ ਬਿਮਾਰੀ ਆਈ ਸੀ
इंतकाल कर गए। अगे बाप साडा ठीक से ओ लै गए फिर बच्चा नु आ गया। ते तुहाडे उत्थे कोई यार बेली भी सीगे? यार बेली ए सी वे ओ चौंक दस्या ना मैं नंगिया पैरां वाला। हां जी उत्थे खतरियां ना मैं रहा कोई छोटा हुंदा साल रहा गए दे 6 महीने जी। ओ खतरियां दा नाम से इक ना दुर्गा दास। अच्छा जी। इक ना भाई नाथ सी जी। एक ना दीवान से जी ओने कपड़े दी दुकान से दीवान दे जी। दुर्गा दास जड़ा ओ सनारे दी दुकान से ए पत करियाने दी ही दुकान वाडी ओना दे मैं रहया बाबा देर। अच्छा जी। छोटा हुंदा ना। हां जी आवे थोड़े थोड़े पैसे ओ हुंदे। हां जी मैं ले जी ओथे दे ओ जानो सी अपना जिस महले च तुसी रहिंदे सी ओदे आले दुआले किना किना दे घर सी? मुकदपुरा सी ओ साडे महले दे ना। ठीक आ। ओ साडे लागे जेड़े सामने घर सी ना ओदे नाल सी इक ना बथेरे घर सी। ते तुसी हिंदुस्तान च जो कट्ठा रहिंदे सी ਉਹ ਹੋਰ ਵੀ ਤੇ ਮਤਲਬ ਜਿਵੇਂ ਸਿੱਖ ਹੋਣਗੇ ਜਿਵੇਂ ਜੇ ਤੁਸੀਂ ਦੱਸਿਆ ਖੱਤਰੀ ਸੀ ਹੋਰ ਇਹ ਪਿਓਰ ਮੁਸਲਮਾਨਾਂ ਦਾ ਮਹੱਲਾ ਸੀਗਾ? ਆਹੋ ਮੁਸਲਮਾਨਾਂ ਦਾ ਹੈ। ਤੇ ਬਾਕੀ ਹਿੰਦੂਆਂ ਦੇ ਨਾਲ ਸਿੱਖਾਂ ਦੇ ਨਾਲ ਤੁਹਾਡੀ ਮਿਲਣ ਵਰਤਣ ਕਿੰਜ ਦੀ ਸੀ? ਸਿੱਖਾਂ ਦਾ ਸਾਡੇ ਮਹੱਲੇ 'ਚ ਨਾ ਸਿੱਖ ਨਹੀਂ ਸੀ ਕੋਈ ਵੀ ਸਿੱਖਾਂ ਦਾ ਪਰ ਜੀ ਬਾਕੀ ਸਾਰੇ ਮੁਸਲਮਾਨਾਂ ਦੇ ਘਰ। ਠੀਕ ਹੈ। ਬਾਪ ਬਣਾਉਂਦਾ ਸੀ ਦਰੀਆਂ ਖੇਸ ਤਹੀਆਂ ਜੀ ਤੇ ਉਹ ਲੈ ਕੇ ਪਿੰਡਾਂ 'ਚ ਜਾਣੀਆਂ। ਅੱਛਾ ਜੀ। ਹਾਂ ਲਾਗੇ ਲਾਗੇ ਪਿੰਡ ਸੀ ਜੋਧਪੁਰ ਬੁੱਗੇ ਚਿਤਾਲੇ ਨੋਰ ਦੇ ਏਦਾਂ ਕਰਕੇ ਪਿੰਡ ਸੀ ਉੱਥੇ ਨਾਲ ਹੀ ਅਸੀਂ ਚਲੇ ਜਾਣਾ ਉਹਨਾਂ ਦੇ ਸਿੱਖਾਂ ਸੁੱਖਾਂ ਦੇ ਆਉਣੇ ਪੈਸੇ ਲੈ ਆਉਣੇ ਏਦਾਂ ਫਿਰਦੇ ਫਿਰਦੇ ਨੇ ਔਰ ਉਹਨਾਂ ਦੇ ਨਾਂ ਤਾਂ ਮੈਨੂੰ ਯਾਦ ਨਹੀਂ ਸੀ ਨਾ। ਤੇ ਤੁਸੀਂ ਬਚਪਨ 'ਚ ਕਿਹੜੀਆਂ ਖੇਡਾਂ ਖੇਡਦੇ ਕਿਹੜੀਆਂ ਰਹਿ? ਅਸੀਂ ਦੁਕਾਨ 'ਤੇ ਜ਼ਿਆਦਾ ਰਿਹਾ ਮੈਂ ਉਹਨਾਂ ਦੇ ਨਾਲ। ਅੱਛਾ ਜੀ। ਹਾਂ ਖੇਡਣ ਦਾ ਇੰਨਾ ਟਾਈਮ ਨਹੀਂ ਲੱਗਾ? ਹਾਂ ਖੇਡਣ ਦਾ ਇਹ ਸੀ ਭੱਜ ਨੱਚ ਤਾਂ ਕਰਦੇ ਸਾਂ ਜੀ। ਹਾਂ ਉਦੋਂ ਦੌੜ ਭੱਜ ਕਰਨੇ ਜਵਾਨ ਸਾਂ ਸਾਡੇ ਲਾਗੇ ਕਬਰਸਤਾਨ ਸੀ ਏਦਾਂ ਨਾਲ ਹੀ ਵੱਡਾ ਕਬਰਸਤਾਨ ਸੀ ਤੇ ਉੱਥੇ ਚਲੇ ਚੁਲੇ ਜਾਣਾ ਉੱਥੇ ਜਾਮ ਜੂਮ ਨੂੰ ਖਾਣੇ ਬਾਗ ਬੜੇ ਸੀ ਸਾਰਾ ਉੱਧਰ ਜੀ। ਉਹਨਾਂ ਬੜਾ ਸੀ ਤੇ ਆਪਣਾ ਬਾਗਾਂ ਦੇ ਵਿੱਚ ਪਹਿਲਾਂ ਆੜੂ ਖਾ ਜੇ ਕੁਝ ਫਾਲਸੇ ਦੇ ਬਾਹਰ ਕਈ ਕੁਝ ਨਹੀਂ ਕੋਈ ਕਹਿੰਦਾ ਹੁੰਦਾ ਖਾ ਲਓ ਬਈ ਯਾਨੀ ਚੰਗੇ ਵੇਲੇ ਸੀ ਸਾਦਾ ਵੇਲਾ ਸੀ ਲੋਕੀ ਕੋਈ ਦੋ ਫਲ ਖਾ ਲੈਂਦਾ ਸੀ ਕੁਝ ਨਹੀਂ ਸੀ ਕਹਿੰਦੇ ਤੇ ਤੁਹਾਡਾ ਘਰ ਜਿਹੜਾ ਸੀ ਉਹ ਪੱਕਾ ਸੀ ਜਾਂ ਕੱਚਾ ਸੀ? ਨਹੀਂ ਪੱਕਾ ਸੀ। ਅੱਛਾ ਕਿੰਨੇ ਕੁ ਮਰਲੇ ਦਾ ਸੀ ਮਕਾਨ? ਮਕਾਨ ਸੀ ਸਾਡੇ 10 ਮਰਲੇ ਇੱਕ ਸੀ 10 ਮਰਲੇ ਨਾਲ ਉਹ 20 ਮਰਲੇ ਤੇ 10 ਮਰਲੇ ਸਾਹਮਣੇ ਸੀ ਬਾਗ ਬੂਟਾ। ਅੱਛਾ ਜੀ। ਲੱਗਾ ਉਹਦੇ ਦੇਖੋ ਵੀ ਤੇ ਬੂਟੇ ਸੀ ਲਾਏ ਆੜੂਆਂ ਦੇ ਮਰੂਦਾਂ ਦੇ ਹੋਰ ਤੂਤ ਬੜੇ ਲੱਗੇ ਚਾਰ ਚਪੇ ਤੇ ਉੱਥੇ ਲੋਕ ਮੰਨੇ ਡਾਂਗ ਕੇ ਸੜਕ ਦੇ ਉੱਤੇ ਸੀ ਬਹਿ ਕੋ ਜਾਂਦੇ ਸੀਗੇ ਆਪਣਾ ਆਰਾਮ ਕਰਦੇ ਰਹਿੰਦੇ ਸੀ ਏਦਾਂ ਹਿਸਾਬ ਸੀ ਕੋਈ ਸਾਡੇ ਘਰ ਲੱਗੇ ਸੀ ਉਹ ਹੁੰਦੇ ਸੀ ਉਦੋਂ ਨਾ ਬੇਲੇ ਨੇ ਉਹ ਏਦਾਂ ਲਾਲ ਟਾਈਮ ਦੇ ਰੱਖ ਕੇ ਨਾ ਵਿੱਚ ਹਾਂਜੀ ਉਹ ਬਾਲ ਜਾਂਦੇ ਸੀ ਇਸ ਵੇਲੇ
ਜਗਦੇ ਰਹਿੰਦੇ ਸੀ ਲਾਈਟ, ਬਿਜਲੀ ਮੇਰਾ ਖਿਆਲ ਹੁਣ ਹੈ ਹੀ ਨਹੀਂ। ਤੇ ਤੁਹਾਨੂੰ ਕਦੋਂ ਆ ਕੇ ਪਤਾ ਲੱਗਾ ਕਿ ਪਾਕਿਸਤਾਨ ਤੇ ਇੰਡੀਆ ਭਾਰਤ ਦੀ ਵੰਡ ਹੋਣ ਲੱਗੀ ਆ? ਇਹ ਸਾਨੂੰ ਇਸ ਤਰ੍ਹਾਂ ਪਤਾ ਲੱਗਾ, ਸਾਡੇ ਲਾਗੇ ਸੀ ਪਰਾ ਬੁੱਗੇ। ਅੱਛਾ ਜੀ। ਅੱਛਾ, ਉੱਥੇ ਇੱਕ ਬੰਦਾ ਬਾਹਰ ਗਿਆ ਪੈਲੇ ਪੱਠੇ ਟੱਕਾ ਲੈਣ ਕੋਲ, ਉਸ ਬੰਦੇ ਨੂੰ ਉਹਨਾਂ ਮਾਰਤਾ ਸਿੱਖਾਂ। ਅੱਛਾ ਜੀ। ਉੱਥੋਂ ਫਿਰ ਰੌਲਾ ਪਿਆ ਜ਼ਿਆਦਾ, ਫਿਰ ਸਾਨੂੰ ਸਮਝ ਆਈ। ਫਿਰ ਉਹ ਪਿੱਛੋਂ ਆਉਂਦੇ ਰਹੇ ਆ ਜਲੰਧਰ ਕੇ ਦਿੱਲੀ ਵੱਲੋਂ, ਫਲਾਣੇ ਨੇ ਇੰਨੇ ਕਤਲ ਕਰਤੇ, ਫਲਾਣੇ ਆਹ ਹੋ ਗਿਆ ਆਹ ਹੋ ਗਿਆ, ਸੁਣਦੇ ਰਹੇ, ਖਬਰਾਂ ਪਹੁੰਚਣ ਲੱਗ ਪਈਆਂ ਵੀ ਹਾਲਾਤ ਖਰਾਬ ਹੋ ਗਏ, ਹਾਲਾਤ ਖਰਾਬ ਹੋ ਗਏ, ਇੱਦਾਂ ਦਾ ਹਾਲ ਹੁੰਦਾ ਰਿਹਾ। ਸਾਨੂੰ ਸਾਡੇ ਕੋਲ ਇੱਦਾਂ ਰੌਲਾ ਨਹੀਂ ਸੀ ਆਇਆ ਅਜੇ, ਅਤੇ ਇਹ ਮਗਰੋਂ ਮੁਸਲਮਾਨ ਦੇ ਟੱਕਰ ਜਾਂਦੇ, ਸਿੱਖ ਮਾਰਦੇ ਨੇ, ਇਹ ਹਿੰਦੂ ਜਿਹੜੇ ਪੰਡਿਤ ਇਹ ਤਾਂ ਕਹਿੰਦੇ ਨੇ ਇਹ ਤਾਂ ਉੱਥੋਂ ਨਾ ਮੱਝ ਸੀ ਸਾਡੇ ਕੋਲ, ਘਰ ਬੜਾ ਭਰਿਆ ਸੀ ਪੁਰਾਣੀਆਂ ਸਦੀਆਂ ਦੀਆਂ ਦੌਲਤਾਂ ਪਈਆਂ, ਲਾਗੇ ਸੀ ਸਾਡੇ ਪੱਟੀ, ਪੱਟੀ ਕਹਿੰਦੇ ਸੀ ਉਹਨੂੰ ਸ਼ਹਿਰ ਮੁਗਲਾਂ। ਅੱਛਾ ਜੀ। ਥੋੜ੍ਹੀ ਦੂਰ 'ਤੇ ਉਹ ਇੱਕ ਦੋ ਟੈਸਨ ਸੀ ਖਰੇ, ਇੱਕ ਟੈਸਨ ਸੀ ਪਤਾ, ਉਹ ਕਿਸੇ ਬੰਦੇ ਨੂੰ ਮੱਝ ਨਾਲ ਦੇ ਕੇ ਨਾਲ ਤੋਰਤਾ ਵੀ, ਚਲੋ ਉੱਥੇ ਚਲੋ ਜੇ ਪਾਕਿਸਤਾਨ 'ਚ ਆ ਗਈ। ਹਾਂਜੀ। ਅਤੇ ਇੱਥੇ ਫਿਰ ਆ ਜਾਂਗੇ, ਜਿੱਦਾਂ ਮਾਰ ਕੇ ਚਲੇ ਗਏ ਉਦੋਂ ਕੋਈ ਕਦਮ ਆਮ ਆਮ ਨਹੀਂ ਸੀ, ਉੱਥੇ ਤਾਂ ਇਹ ਮਹੀਨਾ ਕਰਾਇਆ। ਠੀਕ ਹੈ। ਅਤੇ ਮੱਝ ਨੂੰ ਇਹ ਪੱਠਾ ਡਾਕਾ ਮੁੱਲ ਲੈ ਕੇ ਪਾਉਂਦੇ ਰਹੇ। ਹਾਂਜੀ। ਉਹ ਕਹਿ ਕੋਈ ਇੱਧਰੋਂ ਆਉਣਾ, ਕੋਈ ਜਨਾਨੀ ਆਈ ਉਹਦਾ ਗਲ ਕੱਟਿਆ, ਉਹਨੂੰ ਵੇਖਿਆ ਹਸਪਤਾਲ ਦਾਖਲ ਕਰਤਾ ਫੜ ਕੇ ਬੰਦਿਆਂ, ਇੱਦਾਂ ਦਾ ਹਾਲਾਤ ਸ਼ੁਰੂ ਹੋਇਆ ਸੀ। ਅਤੇ ਜਦੋਂ ਇੰਨਾ ਭਰਿਆ ਘਰ ਛੱਡ ਕੇ ਸਾਰਾ ਕੁਝ ਤੁਹਾਡਾ ਹੈ ਸੀ, ਉਦੋਂ ਆਉਣਾ ਸੌਖਾ ਤਾਂ ਨਹੀਂ ਲੱਗਾ ਹੋਣਾ ਤੁਹਾਨੂੰ? ਸੌਖਾ ਕੇ ਆਉਣਾ ਸੀ, ਕਿਉਂਕਿ ਉਹ ਇਸ ਤੋਂ ਗਿਆ ਵੀ ਚਲੋ ਉੱਥੇ ਚੱਲ ਕੇ, ਉੱਥੇ ਸਾਡਾ ਤਾਇਆ ਸੀ। ਅੱਛਾ ਜੀ। ਅਸੀਂ ਉਹਦੇ ਕੋਲ ਚਲੇ ਗਏ, ਮੱਝ ਨੂੰ ਮੱਝ ਵੀ ਪਹੁੰਚਾ ਤੀ ਉੱਥੇ, ਉਹ ਮਹੀਨਾ ਕੁ ਮੱਝ ਨੂੰ ਪਾਲਦੇ ਪੋਲਦੇ ਰਹੇ, ਪੱਠੇ ਪੋਲੀ ਲੈ ਕੇ ਪਾਉਂਦੇ ਰਹੇ। ਠੀਕ। ਐਡਾ ਰੌਲਾ ਨਹੀਂ ਸੀ, ਉਹ ਫਿਰ ਬਾਅਦ 'ਚ ਫਿਰ ਰੌਲਾ ਵੱਧਦਾ ਗਿਆ। ਹਾਂਜੀ। ਅਸੀਂ ਕਿਹਾ ਸ਼ਾਇਦ ਪਾਕਿਸਤਾਨ 'ਚ ਆ ਜਾਵੇ ਸਾਡਾ ਤਰਨ ਤਾਰਨ। ਹਾਂਜੀ। ਅਤੇ ਫਿਰ ਵਾਪਸ ਹੋ ਜਾਈਏ, ਇਸ ਤੋਂ ਬੂਹਾ ਮਾਰ ਗਏ ਉਹ ਫਿਰ ਜਿਹੜੇ ਲੋਕ ਸੀਗੇ ਫਿਰ ਤੋਂ ਨਾਲੇ, ਉਹ ਆਣ ਕੇ ਸਾਡੇ ਘਰ ਵੀ ਫਿਰਦੇ ਰਹੇ, ਮਾਲ ਮੂਲ ਵੇਹਦੇ ਰਹੇ। ਉਹਨਾਂ ਨੇ ਕਿਹਾ ਵੀ ਬੜਾ ਮਾਲ ਨਾ ਭਰਿਆ ਤੁਹਾਡਾ ਘਰ, ਕਿਉਂਕਿ ਪੁਰਾਣੀਆਂ ਸਦੀਆਂ ਦੇ ਸੀ ਵੱਡਿਆਂ ਦੇ। ਸਹੀ ਹੈ। ਉਹ ਮੈਂ ਉਹਨਾਂ ਦੇ ਮੈਂ ਨਾ ਕਈ ਕੱਪੜੇ ਕੁੱਪੜੇ ਵੀ ਪਿਛਲੇ ਮੈਂ ਗਿਆ ਅਤੇ ਸਾਡੇ ਘਰ ਦੇ ਆਉਂਦੇ ਆ ਉੱਥੇ ਫਿਰ ਗਏ, ਹੁਣ ਉੱਥੇ ਕੀ ਕਰ ਸਕਦਾ ਇਹ, ਕੀ ਚੁੱਕ ਸਕਦਾ ਇਹ ਬੰਦਾ। ਸਹੀ ਹੈ। ਇਹ ਤਾਂ ਹੁੰਦੀ ਜੀ, ਉੱਥੋਂ ਫਿਰ ਮੁੜ ਕੇ ਐਲਾਨ ਹੋ ਗਿਆ ਵੀ ਚਲੋ ਜੀ ਚਲੇ ਜਾਓ ਫਿਰ ਆਪਣਾ ਪਾਕਿਸਤਾਨ ਚਲੇ ਜਾਓ, ਪਾਕਿਸਤਾਨ ਚਲੇ। ਫਿਰ ਉੱਥੇ ਮੱਝ ਮੁੱਝ ਵੀ ਛੱਡ ਦਿੱਤੀ, ਮੱਝ ਵੀ ਤੈਨੂੰ ਪਤਾ ਮਗਰ ਲੱਗੇ ਅਸੀਂ ਗਿਆ ਜਾ ਹੁਣ ਕੀ ਕਰਨਾ। ਹਾਂਜੀ। ਅਸੀਂ ਆਪ ਹੀ ਤੁਰ ਕੇ ਆਏ ਫਿਰ ਉੱਥੋਂ ਅੰਮ੍ਰਿਤਸਰ। ਅੱਛਾ, ਅੰਮ੍ਰਿਤਸਰ ਤੋਂ ਤੁਸੀਂ ਪੈਦਲ ਕਾਫਲੇ ਦੇ ਨਾਲ ਆਏ? ਆਹੋ। ਅਤੇ ਰਾਜ ਕੋਈ ਵਾਰ ਵੂਰ ਤਾਂ ਨਹੀਂ ਪਈ? ਵਾਰ ਦੇ ਵਿੱਚ ਫੌਜੀ ਡੋਗਰੇ ਸੀ। ਅੱਛਾ ਜੀ। ਫੌਜੀ ਜਿਹੜੇ ਸੀ ਉਹ ਬਹੁਤ ਤੰਗ ਕਰਦੇ ਸੀ, ਕਿਸੇ ਦੀ ਧੀ ਲੈ ਜਾ, ਕਿਸੇ ਦੀ ਭੈਣ ਲੈ ਜਾ, ਕਿਸੇ ਨੂੰ ਕਤਲ ਕਰਦੇ, ਕਿਸੇ ਨੂੰ ਕੋਈ ਜਿਹੜੇ ਆਪਣੇ ਆ ਕੇ ਨਾਮ ਬਲੋਚ ਰੈਜੀਮੈਂਟ ਫੌਜ ਸੀ। ਹਾਂਜੀ। ਇਹ ਉਹਨੂੰ ਹੈਗਾ ਸੀ ਨਾ ਕੀ ਨਾ ਸੀ ਇਹਦੇ ਜਨਰਲ, ਉਹਨੇ ਪਰਾਂ ਕਰ ਛੱਡੇ ਸੀ, ਉਹ ਫਿਰ ਉਹਨਾਂ ਨੇ ਛੁੱਟੀ ਲਈ ਵੀ ਸਾਡਾ ਤਾਂ ਪਤਾ ਨਹੀਂ ਜੀ ਮਰ ਗਏ ਕਿ ਹੈ ਗਏ ਆ ਸਾਨੂੰ ਛੁੱਟੀ ਦੇ। ਸਹੀ। ਉਹਦੇ ਬਲਦੇਵ ਸਿੰਘ ਸੀ ਫੌਜ ਜਨਰਲ ਉਹਨਾਂ ਕਹੀ ਸੀ ਜੀ, ਉਹ ਫਿਰ ਆਏ, ਉਹ ਵੈਸੇ ਬੈਠੇ ਸੀ ਉੱਥੇ ਲਾਹੌਰ ਪਰਾਂ, ਆਪ ਬੜ ਗਿਆ ਜੀ। ਉਦੋਂ ਬਾਰਿਸ਼ ਬੜੀ ਪੈਂਦੀ ਸੀ, ਬਾਰਿਸ਼ ਵੀ ਪੈਂਦੀ ਸੀ ਅਤੇ ਉਹਦੇ ਵਿੱਚ ਬੱਚੇ ਤਾਂ ਸੀਗੇ ਅੱਲਾਹ ਦੀ ਤਰਫੋਂ ਜੀ, ਤੁਰਿਆ ਸਾਥੋਂ ਨਹੀਂ ਜਾਂਦਾ, ਬੱਸ ਹੋ ਗਈ ਸੀ ਕਿਉਂਕਿ ਤੁਰ ਤੁਰ ਕੇ ਆਏ ਫੌਜ ਇੱਥੇ ਬਿਠਾਇਆ ਦੋ ਮਿੰਟ ਵੀ ਕੋਈ ਖਾ ਪੀ ਲਓ ਖਾਣਾ ਵੀ ਕਿਸੇ ਦੇ ਦਾਣੇ ਭੁੰਨਦਾ ਉਹ ਵੀ ਚਲੋ ਬਈ ਛੱਡ ਕੇ ਤੁਰ ਪਈਦਾ, ਤੁਰਿਆ ਹੀ ਨਹੀਂ ਜਾਂਦਾ ਇੱਥੇ ਬਾਰਿਸ਼ ਦੇ ਵਿੱਚ ਪਿਆ ਪੜੇ। ਉੱਥੋਂ ਇੱਥੇ ਬਾਲਟਨ ਬਚਾਉਂਦੇ ਰਹੇ ਜਿਹੜੇ ਮਾੜੇ ਬੰਦੇ ਸੀ ਉਹਨਾਂ ਨੂੰ ਪਹਿਲਾਂ, ਜਿਹੜੇ ਤਗੜੇ ਸੀ ਉਹਨਾਂ ਨੂੰ ਵੀ ਲੈ ਆਏ ਫੌਜ, ਇੱਦਾਂ ਕਰਕੇ ਪਹੁੰਚੇ ਇੱਥੇ। ਬੜੀ ਦੁਨੀਆਂ ਮਰ ਗਈ ਆ, ਉੱਦਾਂ ਹੀ ਭੁੱਖ ਤੇ ਨਾ ਹੀ ਗਈ, ਉੱਦਾਂ ਹੀ ਪਏ ਹੀ ਮਰ ਗਏ, ਬੜੀ ਕਤਲੇਆਮ ਹੋਈ ਆ। ਮੈਂ ਨਾ ਮੈਂ
ਦੇਖਿਆ ਕਿ ਲਾਸ਼ਾਂ ਦੇ ਉੱਤੋਂ ਦੀ ਅਸੀਂ ਲੰਘ ਕੇ ਆਏ ਹਾਂ ਛੇਹੋ ਹੋਰ ਇਹਨੇ ਕਤਲ ਹੋਏ ਸੀ ਮੁਸਲਮਾਨ ਹਿੰਦੂ ਵੀ ਵਿੱਚ ਹੀ ਮਾਰੇ ਦੀਆਂ ਰਲੇ ਮਿਲੇ ਹੁੰਦੇ ਆ ਹਾਂਜੀ ਉੱਤੋਂ ਦੀ ਲੰਘ ਗਿਆ ਜਗ੍ਹਾ ਹੀ ਨਹੀਂ ਲੰਘਣ ਨੂੰ ਇੰਨੀ ਹੋਈ ਸੀ ਤੇ ਦੁਬਾਰਾ ਤੁਹਾਨੂੰ ਕਦੀ ਮੌਕਾ ਨਹੀਂ ਮਿਲਿਆ ਉੱਥੇ ਜਾਣ ਦਾ ਆਪਣਾ ਘਰ ਬਾਰ ਦੇਖਣ ਦਾ ਨਹੀਂ ਹੁਣ ਕਹਿੰਦੇ ਮੈਂ ਉਹ ਤਾਂ ਚਿੱਠੀਆਂ ਇੱਕਦਮ ਪਾਈਆਂ ਸੀ ਪਹਿਲਾਂ ਉਹਨਾਂ ਨੂੰ ਦੁਕਾਨਾਂ ਵਾਲਿਆਂ ਨੂੰ ਜਿਹਨਾਂ ਕੋਲ ਮੈਂ ਕੰਮ ਕਰਦੇ ਸੀ ਬਾਕੀ ਫਿਰ ਮੈਂ ਕਿਹਾ ਹੁਣ ਕੀ ਕਰਨਾ ਜਦੋਂ ਜਾਣਾ ਨਹੀਂ ਆਉਣਾ ਨਹੀਂ ਤੇ ਆਪਣਾ ਤੁਹਾਡਾ ਜਿਹੜਾ ਘਰ ਸੀ ਉੱਥੇ ਜ਼ਮੀਨ ਸੀ ਤੁਹਾਡੀ ਉਹਦਾ ਕੋਈ ਕਲੇਮ ਕਲੂਮ ਵੀ ਲਿਆ ਸੀ ਪਾਕਿਸਤਾਨ ਆ ਕੇ ਤੁਸੀਂ ਆਹੋ ਕਲੇਮ ਉਹਦਾ ਮਨਜ਼ੂਰ ਹੋ ਗਿਆ ਸੀ ਅੱਛਾ ਜੀ ਉਹ ਜਗ੍ਹਾ ਦਾ ਨਾ 20,000 ਰੁਪਈਆ ਫਿਰ ਮੇਰੇ ਬਾਪ ਨੂੰ ਉਦੋਂ ਸਸਤੇ ਪਾ ਸੀ ਜੀ ਉਹ 30 ਮਰਲੇ ਜਗ੍ਹਾ ਸੀ ਤੇ ਮਕਾਨ ਪੱਕੇ ਉਹਦੇ ਭਾਵੇਂ ਸ਼ਹਿਰ ਲੈ ਲਓ ਜਗ੍ਹਾ ਸੀ ਇੱਥੇ ਉਹ ਪੈਲੀਆਂ ਅਟਕਾ ਜਿਹਾ ਮੇਰੇ ਦਿੱਤੀਆਂ ਇਹਨੇ ਜਿਹੜੀਆਂ ਜੀ ਉਹ ਸਾਨੂੰ ਮਿਲ ਗਈਆਂ ਸੀ ਵਾਪਸ ਆਉਣ ਲੱਗੇ ਲਾਹੌਰ ਨੂੰ ਜੀ ਤੇ ਇੱਥੇ ਤਾਇਆ ਸੀ ਸਾਡਾ ਅਸੀਂ ਇਹਦੇ ਕੋਲ ਆਏ ਇਹ ਵੀ ਵਿਚਾਰਾ ਇੱਦਾਂ ਦਾ ਹੀ ਸੀ ਗਰੀਬ ਜੀ ਹਾਂ ਤੇ ਲੋਕਾਂ ਨੇ ਤੇ ਲੁੱਟ ਮਾਰ ਕੀਤੀ ਸੀ ਉਹਨੇ ਕੀਤਾ ਕੋਈ ਨਾ ਸਹੀ ਇੱਥੇ ਉਹਦੇ ਕੋਲ ਆਏ ਇੱਥੇ ਕੁਝ ਨਾ ਮਿਲਿਆ ਫਿਰ ਉਹ ਮੁੜ ਕੇ ਮੈਂ ਜਵਾਨ ਸੀ ਅਸੀਂ ਕਬੱਡੀਆਂ ਖਵੜਨੀਆਂ ਥਾਲਾਂ ਮਾਰਨੀਆਂ ਮੁਲਤਾਨ ਚਲੇ ਗਏ ਕੰਮ ਕੁੰਮ ਕਰਨ ਉਹ ਪਿਓ ਸਾਡੇ ਨੇ ਆਖਿਆ ਕੀ ਕਰਨੇ ਜ਼ਮੀਨ ਨੂੰ ਉਹਦੇ ਵਿੱਚੋਂ ਕਦਰ ਨਹੀਂ ਹਜ਼ਾਰ ਨੂੰ ਕਿਲਾ ਨਹੀਂ ਬਣੇਗਾ ਠੀਕ ਹੈ ਤਾਂ ਉਹ ਫਿਰ ਇੱਦਾਂ ਕਰਕੇ ਨਾ ਉਹ 8-10 ਸਾਲ ਆਈ ਉਹ ਪਿਓ ਮੇਰਾ ਕਹਿਣ ਲੱਗਾ ਤਹਿਸੀਲਦਾਰ ਪਟਵਾਰੀ ਕਾਨੂੰਨ ਨੂੰ ਆਏ ਬਾਬਾ ਤੇਰਾ ਕਮਾਂਡਾ ਤੇ ਲੈ ਲਾ ਉਹ ਕਿਸ਼ਤਾਂ ਦੇ ਉੱਤੇ ਉਹ 20,000 ਰੁਪਈਆ ਦੇਣਾ ਸੀ 20 ਸਾਲਾਂ 'ਚ ਜੀ ਪੈਸਾ ਵੀ ਸਾਡੇ ਕੋਲ ਹੈ ਸੀ ਕਿ ਉਹ ਕਾਰੋਬਾਰ ਕਰ ਰਹੇ ਸੀ ਜੀ ਤੇ ਉਹ ਬਾਬੇ ਮੇਰੇ ਪਿਓ ਨੇ ਨਾ ਆਖਣ ਲੱਗਾ ਮੁੰਡੇ ਚਲੇ ਗਏ ਕੀ ਕਰਨੇ ਮੈਂ ਜ਼ਮੀਨ ਲੈ ਉਹ ਜ਼ਮੀਨ ਤੋਂ ਹੈ ਤੋਂ ਰਹਿ ਗਏ ਫਿਰ ਉਹ 20,000 ਰੁਪਈਆ ਜਿਹੜਾ ਉਹ ਮਿਲਿਆ ਗੌਰਮੈਂਟ ਕੋਲ ਤੇ ਤੁਹਾਡੇ ਉਹ ਮਕਾਨ ਸਕਾਨ ਦੇ ਸੀ ਨਾ ਨਕਲਾਂ ਚਕਲਾਂ ਵੀ ਆਇਆ ਸੀ ਜੀ ਤੇ 20,000 ਉਹ ਮੇਰੇ ਉੱਤੇ 20 ਸਾਲਾਂ ਦੀਆਂ ਜ਼ਮੀਨ ਦੀਆਂ ਕਿਸ਼ਤਾਂ ਦੇਣੀਆਂ ਸੀ ਬਸ ਇੱਦਾਂ ਉਹ ਰਹਿ ਗਏ ਜ਼ਮੀਨ ਤੋਂ ਵੀ ਇੱਦਾਂ ਵਕਤ ਗੁਜ਼ਰਦਾ ਗਿਆ ਆਪਣਾ ਕਾਰੋਬਾਰ ਮੈਂ ਕਰਦੇ ਰਿਹਾ ਇੱਥੇ ਵੀ ਦੁਕਾਨ ਜਵਾਨ ਕਪਾ ਚੱਲੀ ਵਾ ਉਹ ਉੱਥੇ ਜਿੱਥੇ ਤੁਸੀਂ ਰਹਿੰਦੇ ਸੀ ਉੱਥੇ ਦੀ ਕੋਈ ਖਾਸ ਗੱਲ ਕੋਈ ਯਾਦ ਹੋਵੇ ਜਿਹੜੀ ਤੁਸੀਂ ਸ਼ੇਅਰ ਕਰਨਾ ਚਾਹੁੰਦੇ ਹੋ ਬਾਕੀਆਂ ਦੋਸਤਾਂ ਦੇ ਨਾਲ ਉੱਥੇ ਹੁਣ ਦੋਸਤ ਮੁੰਡੇ ਖੁੰਡੇ ਸੀ ਉਹ ਐਡੇ ਨਹੀਂ ਸੀ ਉੱਥੇ ਨਾਲ ਸਾਡੇ ਘਰ ਸੀ ਅਤੇ ਉਹ ਇੱਥੇ ਕਸੂਰ ਪੈ ਗਏ ਨੇ ਉਹ ਜਿਹੜੇ ਘਰ ਵਾਲੇ ਆ ਨਾ ਇੱਥੇ ਮੇਰੀ ਸ਼ਾਦੀ ਹੋਈ ਨਾ ਬਾਅਦ 'ਚ ਆ ਕੇ ਅੱਛਾ ਜੀ ਉਹਦੇ ਮਾਮੇ ਸੀ ਉੱਥੇ ਨਾਲ ਹੀ ਸਾਡੇ ਪਿਛਲੇ ਬੰਨੇ ਉਹਨਾਂ ਵੀ ਆਣ ਕੇ ਜਗ੍ਹਾ ਲਈ ਗੁਗਲ ਵਾਲੇ ਦੇ ਜੀ ਪਿੰਡ ਗੁਗਲ ਵਾਲੇ ਚੋਂ ਉੱਠ ਕੇ ਆ ਗਏ ਸ਼ਹਿਰ 'ਚ ਉਹ ਜਗ੍ਹਾ ਲੈ ਕੇ ਉਹਨਾਂ ਮਕਾਨ ਵਾਲੇ ਉੱਥੇ ਬਹਿ ਉਹ ਉਹਨਾਂ ਦੇ ਨਾਲ ਖੇਡਦੇ ਰਹੇ ਗੁੱਡੀਆਂ ਗੱਡੀਆਂ ਲਾਉਣੀਆਂ ਜਵਾਨ ਸੀ ਹਾਂਜੀ ਆਪਣਾ ਫਿਰਨਾ ਤਾਂ ਉਹ ਇੱਧਰ ਆ ਗਏ ਕਸੂਰ ਉਹ ਕਹਿੰਦਾ ਨੇ ਮੈਨੂੰ ਆਪਣੇ ਮਾਮਾ ਜਿਹੜੇ ਸੀ ਉਹਦੇ ਉਹਨਾਂ ਦੀ ਭੈਣ ਸੀ ਉਹਦੇ ਕੋਲ ਰਿਸ਼ਤਾ ਲੈ ਕੇ ਮੈਨੂੰ ਕਹਤਾ ਉਹ ਹੈਗੇ ਸੀ ਤੁਗਲ ਵਾਲੇ ਦੇ 5-4 ਭਰਾ ਸੀ ਅੱਛਾ ਜੀ ਹਾਕਮ ਅਲੀ ਸੀ ਅਤੇ ਇੱਕ ਨਾ ਗਾਮਾ ਸੀ ਦੂਸਰਾ ਸਮੇਂ ਲਾਵੇ ਹੋਰ ਦੋ ਤਿੰਨ ਸੀ ਉਹ ਕੋਈ ਬਾਹਰ ਗਿਆ ਤੇ ਤਰਨ ਤਾਰਨ ਦੇ ਵਿੱਚ ਉੱਥੇ ਕੋਈ ਮਜ਼ਾਰ ਵੀ ਸੀਗਾ ਜੀ ਕੋਈ ਦਰਗਾਹ ਹੋਵੇ ਦਰਗਾਹ ਜਿਹੜੇ ਸੀ ਨਾ ਇਹ ਫਿਰ ਮੈਂ ਦੱਸਾਂ ਹੈਗੇ ਪੈਸਾ ਬੜਾ ਹੁੰਦਾ ਇਹ ਬੋਰੀਆਂ ਭਰੀਆਂ ਹੁੰਦੀਆਂ ਸੀ ਉਹਨਾਂ ਦੇ ਦਰਬਾਰ 'ਤੇ ਪੈਸਿਆਂ ਦੀਆਂ ਪੈਸੇ ਸਿੱਖ ਬੜੇ ਦਿੰਦੇ ਸੀ ਜਿਹੜਾ ਜਾਂਦਾ ਸੀਗਾ ਪੈਸੇ ਚਾਂਦੀ ਦੇ ਰੁਪਈਏ ਹੁੰਦੇ ਸੀ ਹਾਂਜੀ ਹਾਂ ਕਾਗਜ਼ ਕੋਲ ਹੈ ਨਹੀਂ ਗਾ ਉੱਥੇ ਤਾਂ ਫਿਰ ਤੋਂ ਅਸੀਂ ਚਲੇ ਜਾਣਾ ਦਰਬਾਰ 'ਤੇ ਫਿਰਨਾ ਉਹ ਤਾਂ ਦਰਬਾਰ ਹੈਗਾ ਸੀ ਵੀ ਇੱਥੋਂ ਵੇਖੀਏ ਤਾਂ ਬਾਹਰ ਬੰਦਾ ਅਗਲੇ ਸਿਰੇ 'ਤੇ ਆ ਨਾ ਤੈਂ ਦੇਖਦਾ ਹੁੰਦਾ ਸੀ ਵੀ ਜਿੱਦਾਂ ਕੋਈ ਜਾਨਵਰ ਪੈਦਾ ਯਾਨੀ ਬਹੁਤ ਵੱਡਾ ਦਰਬਾਰ ਉਹਨਾਂ ਨੇ ਉੱਥੇ ਬਣਾਇਆ ਸੀ ਹਾਂ ਬਹੁਤ ਵੱਡਾ ਸੀ ਮੁਰੱਬਾ ਥੋੜ੍ਹਾ ਹੁੰਦਾ ਹਾਂਜੀ ਇੰਨੇ 'ਚ ਪਾਣੀ ਸੀ ਉੱਥੇ ਤਾਂ ਸਾਡੇ ਇੱਕ ਬੰਦਾ ਸਿੱਖ ਬੜੇ ਜੇਦਾ ਕਰਦੇ ਹੁੰਦੇ ਜੀ ਉਹ ਇਹ ਕਹਿੰਦਾ ਵੀ ਜਿਹੜਾ ਛਾਲ ਮਾਰੇ ਉੱਤੋਂ ਮਨਾਰੇ ਤੋਂ
ਘੋਲ ਕੋਈ ਉਸ ਟਾਈਮ ਦਾ ਕੋਈ ਯਾਦ ਹੋਵੇ ਤੁਹਾਨੂੰ? ਅੱਛਾ ਜੀ, ਕਿੱਕਰ ਸਿਓ ਲੰਗੋਟਾ ਕਰਕੇ ਨਾ ਪਹਿਲਵਾਨ ਦਸੋ। ਉਹ ਕਿੱਕਰ ਸਿੰਘ ਕੋਲ ਗਈਆਂ, ਉਹਨੇ ਲਾਹ ਕੇ ਲੰਗੋਟਾ ਕੀ ਕਰਨਾ, ਉਹਨੇ ਲਾਹ ਕੇ ਕੱਪੜੇ ਨਗਾ ਕੇ ਤੇ ਗਾੜੀ ਖਲੋ ਗਿਆ। ਉਹ ਚੁੱਪ ਕਰਕੇ ਪਜਾ ਹੋ ਗਈ। ਫਿਰ ਉਹ ਦੂਸਰੇ ਇਹਨਾਂ ਕੋਲ ਗਏ ਮੇਲੇ ਉਹਨਾਂ ਕੋਲ, ਤੇ ਫਿਰ ਆਖਾਂ ਉਹਨਾਂ ਨੇ ਕਿਹਾ ਵੀ ਸਾਨੂੰ ਉਹਨਾਂ ਜਰਾ ਲੰਗੋਟਾ ਕਰਕੇ ਤੇ ਦਿਖਾ ਲਈ ਤੇ ਉਹ ਅਸੀਂ ਤੇ ਜ਼ਿਆਦਤੀ ਕਰ ਲਈ। ਹਾਂਜੀ, ਉਹਨਾਂ ਨੇ ਗੋਟਾ ਲਗਾਟਾ ਕਰਕੇ ਤੈਅ ਕਰਕੇ ਸਲਾਮੀ ਕੀਤੀ। ਉਹਨਾਂ ਨੇ ਪਤਾ ਨੀ ਲੱਖ ਦਿੱਤਾ, 50,000 ਦਿੱਤਾ ਇਨਾਮ। ਸਹੀ ਹਾਂ, ਇਹ ਹਿਸਾਬ ਸੀ ਉਹਨਾਂ ਦਾ। ਮੇਲੇ ਰਹੇ ਅਸੀਂ ਮੇਲੇ, ਉਹਨਾਂ ਨੇ ਤਾਂ ਟਿਕਟਾਂ ਤੇ ਲੱਗਾ ਹੀ ਰਹਿੰਦਾ ਸੀ ਹਰ ਵੇਲੇ ਕੋਲ। ਤੇ ਛੋਟੇ ਮੋਟੇ ਜਿਹੜੇ ਕੋਲ ਸੀ ਉਹ ਪਹਿਲਾਂ ਹੁੰਦੇ ਰਹਿੰਦੇ, ਵੱਡਾ ਮਗਰੋਂ ਹੋਣਾ ਹਿਸਾਬ ਸੀ। ਤੇ ਸਾਈ ਜੀ, ਬੰਦਾ ਤੇ ਰੋਟੀ ਖਾਂਦਾ ਤੇ ਸਵੇਰੇ ਕੀ ਖਾਦਾ ਸ਼ਾਮ ਤੱਕ ਭੁੱਲ ਜਾਂਦਾ, ਤੁਹਾਨੂੰ ਇੰਨੀਆਂ ਸਾਰੀਆਂ ਗੱਲਾਂ ਕਿਵੇਂ ਯਾਦ ਰਹਿ ਗਈਆਂ? ਪਹਿਲਾਂ ਯਾਦ ਇਸ ਤੋਂ ਇਹਨਾਂ ਵੀ ਆਪਣਾ ਫਿਰੇ ਤੋਰੇ ਜਾਣਾ, ਦੌੜ ਭੱਜ ਕਰਨੀ, ਉਮਰ ਦੇ ਵਿੱਚ ਦੌੜਨਾ। ਉੱਥੇ ਦਸਿਆ ਨੇ ਵੀ ਉੱਥੋਂ ਤਰਨ ਤਾਰਨ ਨਾ ਟਾਂਗੇ ਜਾਂਦੇ ਸੀ, ਉਦੋਂ ਮੱਛਾਂ ਮੁੱਛਾਂ ਕੱਟਦੇ ਜੀ ਟਾਂਗੇ ਦੇ ਮਗਰੋਂ ਦੌੜ ਲਾਉਣੀ, ਪਰ ਚਲੇ ਜਾਣਾ ਰਸੂਲਪੁਰ ਸੀ ਨਹਿਰ, ਉੱਥੇ 5-7 ਮੀਲ 10 ਮੀਲ ਉੱਥੋਂ ਤੱਕ ਦੌੜ ਲਾਉਣੀ, ਨਾਲ ਹੋ ਕੇ ਨਹਿਰ ਤੇ ਫਿਰ ਦੂਸਰੇ ਟਾਂਗੇ ਮਗਰ ਟਾਂਗੇ ਜਾਂਦੇ। ਸਾਡਾ ਸੀ ਪਿੰਡ ਅਸਲ ਜਿਹੜਾ ਪੁਰਾਣਿਆਂ ਬੁੱਢਿਆਂ ਦਾ ਸੀ ਉਹ ਫੇਲੋਗੀ ਸੀ। ਫੇਲੋਗੀ, ਹਾਂ ਠੀਕ ਹੈ। ਇਹ ਵੀ ਉੱਥੇ ਤਰਨ ਤਾਰਨ ਦੇ ਲਾਗੇ ਸੀ ਜਾਂ ਦੂਰ ਸੀ ਉੱਥੋਂ ਕਿਤੇ? ਆਇਆ ਸੀ ਕੋਈ 10 ਮੀਲ ਪੈਂਡਾ। ਅੱਛਾ ਜੀ, ਉੱਥੇ ਤੁਰ ਕੇ ਹੀ ਚਲੇ ਜਾਂਦੇ ਹਾਂ ਅਸੀਂ ਉੱਥੇ। ਠੀਕ ਹੈ, ਮਹਾਮਦ ਖਾਨ ਦਾ ਕੋਟ ਵੀ ਸੀ, ਹੋਰ ਪਰ ਰਸੂਲਪੁਰ
ਬੜੇ ਹੋਰ ਬੜੇ ਪਿੰਡ ਸਾਰੇ ਪਿਓ ਸਾਡਾ ਕੰਮ ਕਰਦਾ ਸੀ ਅਤੇ ਫਿਰ ਨਾਲ ਅਸੀਂ ਚਲੇ ਜਾਣਾ ਅਤੇ ਆਉਣਾ ਅਤੇ ਉਹ ਪਿੰਡੋਂ ਉੱਥੋਂ ਜੇ ਤੁਹਾਡਾ ਦਾਦਕਾ ਪਿੰਡ ਯਾਨੀ ਉਹ ਆ ਅਤੇ ਦਾਦਕੇ ਸਾਰੇ ਉੱਥੋਂ ਉੱਠ ਕੇ ਤਰਨ ਤਾਰਨ ਆ ਗਏ ਸੀ ਜਾਂ ਬਾਕੀ ਸਾਰਾ ਉੱਥੇ ਹੀ ਸੀਗੇ? ਨਹੀਂ ਉੱਥੇ ਹੈ ਸੀ ਕੋਈ ਜੀ। ਤੁਹਾਡੇ ਦਾਦਾ ਜੀ ਦਾ ਕੀ ਨਾਮ ਸੀ? ਉਹ ਸਾਡੇ ਦਾਦਾ ਦੇ ਦਾ ਨੱਥਾ ਅਤੇ ਇਹ ਨਾ ਉੱਥੋਂ ਫੁੱਫੀ ਸਾਡੀ ਉੱਥੇ ਸੀ ਹੋਰ ਵਿੱਚ ਹੈ ਸੀ ਜੀ ਉੱਥੇ ਰਹਿ ਇਹ ਸਾਡੇ ਵੀ ਪਿਓ ਨੇ ਨਾ ਦਾਦੀ ਦਾਦੇ ਨੇ ਆਪਣਾ ਇੱਥੇ ਆ ਗਿਆ। ਮਾਈ ਦੇ ਨਾਲ ਕਹਿਣਾ ਸੀ ਤਾਈ ਸੀ ਉਹ ਸਾਰੇ ਅਫਸਰ ਉਫਸਰ ਉਹਦੇ ਕੰਮ ਕਰਦੇ ਸੀ ਸ਼ਾਇਦ ਬੜੀ ਉਹਨੇ ਵੀ ਸੇਵਾ ਸੁਵਾ ਕਰਦੇ। ਤੇ ਕੋਈ ਤੁਹਾਡੇ ਸਾਰੇ ਉੱਥੋਂ ਜਿੱਦਾਂ ਤੁਸੀਂ ਦੱਸਿਆ ਵੀ ਫੁੱਫੀ ਮੇਰੀ ਉੱਥੇ ਪਿੰਡ ਰਹਿੰਦੀ ਸੀ ਸਾਰੇ ਉੱਥੋਂ ਪਾਕਿਸਤਾਨ ਆ ਗਏ ਸੀ ਕਿ ਉੱਥੇ ਵੀ ਕੋਈ ਰਹਿ ਗਿਆ ਪਿੱਛੇ? ਨਹੀਂ ਉੱਥੋਂ ਫਿਰ ਆ ਗਏ ਸਾਰੇ ਯਾਨੀ ਆ ਗਏ ਸੀ ਖਰੀਅਤ ਨਾਲ ਆ ਗਏ ਕੋਈ ਹੋ ਗਿਆ ਮਾਰਿਆ ਗਿਆ ਰਾਹ 'ਚ ਨਹੀਂ ਤੇ ਆ ਗਏ ਇੱਧਰ ਮੁਲਤਾਨ ਬੈਠੇ। ਤੇ ਦੁਬਾਰਾ ਕਦੀ ਦਿਲ ਕੀਤਾ ਤੁਹਾਡਾ ਉੱਥੇ ਜਾਣ ਨੂੰ ਵਾਪਸ? ਜਾਣ ਨੂੰ ਮੈਂ ਇੱਥੇ ਦੁਕਾਨ ਦੁਕਾਨ ਪਾਈ ਸੀ ਵਪਾਰ ਵਪਾਰ ਸੀ ਕੀਤਾ ਉਦੋਂ ਮੈਂ ਉਹਨਾਂ ਚਿੱਠੀਆਂ ਪਾਈਆਂ ਜਿਹਨਾਂ ਨੇ ਉਹ ਬਾਈ ਨਾਥ ਸੀ ਜੀ ਦੁਰਗਾਦਾਸ ਸੀ ਸੁਨਿਆਰਾ ਸੀ ਉਹਦੇ ਦੁਕਾਨ 'ਤੇ ਵੇਚਿਆ ਫਿਰ ਤੈਨੂੰ ਪਤਾ ਰੱਤੀਆਂ ਮਾਸਿਆਂ ਦਾ ਸੁਭਾਵ ਵੀ ਕਰਦੇ ਨੇ ਹਾਂਜੀ ਅਤੇ ਉਹਨਾਂ ਕੋਲ ਵੇਚਿਆ ਫਿਰ ਉਹ ਬਾਈ ਨਾਥ ਅਤੇ ਉਹਦੀ ਕਰਿਆਨੇ ਦੀ ਬੜੀ ਦੁਕਾਨ ਸੀ ਸਿੱਖ ਆਉਂਦੇ ਸੀਗੇ ਪਿੰਡਾਂ 'ਚੋਂ ਸੌਦੇ ਲੈਣ ਅਤੇ ਮੈਨੂੰ ਉਹਨਾਂ ਆਖਣਾ ਉਹ ਸ਼ਰਾਬ ਪੀਂਦੇ ਸੀ ਉਹਨਾਂ ਦੀ ਮਜ਼ਬੇ ਦੀ ਗਏ ਸੀ ਉਹਨੂੰ ਲਿਆ ਕੇ ਤੇ ਮੈਨੂੰ ਆਖਣੇ ਜਾ ਮੁੰਡਿਆ ਉੱਥੋਂ ਮੱਛੀ ਕਬਾਬ ਲਿਆ ਠੀਕ ਮੈਂ ਉੱਥੋਂ ਲਿਆ ਦੇਣੇ ਜਿੰਨੇ ਕਹਿਣ ਉਹ ਵੀ ਪਾ ਕੇ ਸੌਦਾ ਸਾਦਾ ਲੈ ਕੇ ਬਹਿ ਖਲੋ ਕੇ ਸਿੱਖ ਚਲੇ ਜਾਂਦੇ ਸੀ ਪਿੰਡਾਂ ਦੇ ਦੁਕਾਨ ਬੜੀ ਵੱਡੀ ਸੀ ਉੱਥੇ ਖਾਣਾ ਪੀਣਾ ਬੜਾ ਉਹ ਇੱਕ ਹੋਰ ਉਹਨਾਂ ਦਾ ਭਰਾ ਸੀ ਉਹਦੇ ਦੀਵਾਨ ਸੀ ਉਹਦੇ ਨਾਲ ਤਿੰਨ ਸੀਗੇ ਅਤੇ ਨੰਗੀਆਂ ਪੈਰਾਂ ਵਾਲਾ ਚੌਂਕ ਉਹਨੂੰ ਕਹਿੰਦੇ ਸੀ ਜੀ ਪਤਾ ਨਹੀਂ ਕੋਈ ਨੰਗੀ ਪਹਿਲੀ ਗਈ ਫਿਰ ਤੇ ਤੁਰਦੇ ਸੀ ਉਹ ਮਸ਼ਹੂਰ ਹੋ ਗਿਆ ਸੀ ਹਾਂਜੀ ਕਿਉਂਕਿ ਉਹ ਤੈਨੂੰ ਦੱਸਿਆ ਵੀ ਦਰਬਾਰੀ ਸ਼ਾਹ ਜਿਹੜਾ ਸੀ ਉਹ ਸੁਨਿਆਰਾ ਉਹ ਬੜਾ ਅਮੀਰ ਸੀਗਾ ਉਹਨੂੰ ਵੀ ਇੱਕ ਵਾਰੀ ਚੋਰ ਲੈ ਕੇ ਲੁੱਟ ਕੇ ਢੋਲ ਵਜਾ ਕੇ ਆਏ। ਅੱਛਾ ਇੰਨੇ ਇੰਨੇ ਤਕੜੇ ਸੀ ਵੀ ਢੋਲ ਵਜਾ ਕੇ ਆਏ? ਆਹੋ ਉਹ ਜਿਹੜੇ ਬਦਮਾਸ਼ ਸੀ ਉਹਨਾਂ ਨੇ ਵੇਖਿਆ ਵੀ ਹਰੇ ਸੀ ਚੱਲੇ ਆ ਵਿਆਹ ਜਾਂ ਮੇਲਾ ਇਸ ਸ਼ਕਲ ਨਾਲ ਆਣ ਕੇ ਲੋਕਾਂ ਨੂੰ ਪਤਾ ਨਾ ਲੱਗਾ ਠੀਕ ਹੈ ਉਹਨੂੰ ਵੀ ਆਣ ਕੇ ਤੇ ਗਦਾਰੀ ਸ਼ਾਹ ਨੂੰ ਉਹਨੂੰ ਕਾਬੂ ਕਰਕੇ ਕੁਝ ਬੰਦੇ ਆ ਬਾਕੀ ਢੋਲ ਵਜਾਉਂਦੇ ਨੇ ਲੋਕਾਂ ਨੇ ਆਖਿਆ ਤੁਹਾਡੇ ਕੋਈ ਵਿਆਹ ਵਾਲੇ ਆਏ ਕੌਣ ਆ ਕੌਣ ਅੱਛਾ ਉਹ ਲੁੱਟ ਲੱਟ ਕੇ ਬੰਨ ਕੇ ਸੋਨਾ ਚਾਂਦੀ ਫਿਰ ਉੱਦਾਂ ਹੀ ਚਲੇ ਗਿਆ ਉਹ ਜਦੋਂ ਨਿਕਲ ਗਿਆ ਤੇ ਫਿਰ ਮਗਰੋਂ ਰੌਲਾ ਪਿਆ ਵੀ ਲੈ ਕੇ ਲੁੱਟ ਲੱਗ ਗਈ ਫਿਰ ਭੱਜੇ ਨੱਠੇ ਤਾਂ ਲੈ ਗਏ ਇੱਕ ਵਾਰੀ ਇੱਦਾਂ ਵੀ ਵੇਖਿਆ ਹੋਇਆ ਇੱਦਾਂ ਹੀ ਸਾਰੇ ਫਿਰਦੇ ਰਹੇ ਰਾਹੇ ਬੰਨ ਤੇ ਉਸ ਵੇਲੇ ਦਾ ਕੋਈ ਮਸ਼ਹੂਰ ਡਾਕੂ ਵੀ ਸੀਗਾ ਅੰਮ੍ਰਿਤਸਰ ਦਾ ਤਰਨ ਤਾਰਨ ਦਾ ਡਾਕੂ ਕੋਈ ਏਡਾ ਮਸ਼ਹੂਰ ਨਹੀਂ ਮੈਂ ਸੁਣਿਆ ਸਿੱਖਾਂ 'ਚ ਤਾਂ ਬੜੇ ਬਦਮਾਸ਼ ਹੁੰਦੇ ਸੀ ਉਸ ਟਾਈਮ ਸਿੱਖ ਤੇ ਬਹੁਤ ਸਿੱਖ ਦੇ ਆਮ ਹੀ ਦਿੱਤੇ ਦੱਸਿਆ ਉਹਦੇ ਮੈਂ ਨਾ ਆਉਂਦੇ ਸੀ ਨਾ ਸਾਡੇ ਮੇਲਾ ਕੋਲੋਂ ਹੀ ਲੰਘਦੇ ਸੀ ਬਾਜ਼ਾਰ ਭਰਿਆ ਹੁੰਦਾ ਸੀ ਜੀ ਪਿੰਡਾਂ 'ਚੋਂ ਬੁੜੀਆਂ ਰੰਗ ਬਰੰਗੇ ਕੱਪੜੇ ਸਿੱਖਾਂ ਨੇ ਬਾਹਰ ਰੌਲਾ ਪਾਉਂਦੇ ਆਉਣਾ। ਦੋਸਤੋ ਅੱਜ ਦੀ ਗੱਲਬਾਤ ਅਸੀਂ ਇੱਥੇ ਖਤਮ ਕਰ ਰਹੇ ਹਾਂ। ਸਾਈ ਕਮਾਲ ਉਹਨਾਂ ਕੋਲ ਅਜੇ ਵੀ ਬਹੁਤ ਸਾਰਾ ਕੁਝ ਐਸੀਆਂ ਯਾਦਾਂ ਨੇ ਜਿਹੜੀਆਂ ਉਹ ਸਾਡੇ ਨਾਲ ਸ਼ੇਅਰ ਕਰ ਸਕਦੇ ਨੇ, ਲੇਕਿਨ ਵੀਡੀਓ ਚੱਜ ਚੌਂਕਿ ਪਹਿਲੇ ਹੀ ਅੱਧੇ ਘੰਟੇ ਤੋਂ ਜ਼ਿਆਦਾ ਦੀ ਹੋ ਗਈ ਹੈ। ਸੋ ਅਸੀਂ ਅੱਜ ਦੀ ਮਹਿਫਲ ਨੂੰ ਇੱਥੇ ਦਰਖਾਸਤ ਕਰਦੇ ਹਾਂ। ਇਨਸ਼ਾਅੱਲਾ ਕਿਸੇ ਹੋਰ ਦਿਨ ਤੁਹਾਡੇ ਨਾਲ ਨਵੀਆਂ ਗੱਲਾਂ ਸਾਂਝੀਆਂ ਕਰਾਂਗੇ ਅਤੇ ਉਸ ਵੇਲੇ ਤੱਕ ਤੁਹਾਨੂੰ ਸਭ ਨੂੰ ਰੱਬ ਦੇ ਹਵਾਲੇ ਕਰਦੇ ਹਾਂ। ਅਤੇ ਜਾਂਦਿਆਂ ਮੇਰੀ ਫਿਰ ਗੁਜ਼ਾਰਿਸ਼ ਹੈ ਕਿ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਲਾਈਕਸ ਵੀ ਕਰੋ ਅਤੇ ਕਮੈਂਟ ਵੀ ਕਰੋ। ਉਹਦੇ ਵਾਸਤੇ ਰੱਬ ਰੱਖੋ।